जिथे मौसम रहे आनंद दा ते मी कृपा दा होवे हाजर नाजर अंग संग गुरु नानक आप खलोवे जिथे हक सच दा पैगाम ओ कर नानक दा ओ कर नानक दा जिथे खुशियां खेड़े नाम ओ कर नानक दा ओ कर नानक दा ओ कर नानक दा ओ कर नानक दा नानक नाम चढ़दी कला तेरे पाणे सरबत दा भला नानक नाम चढ़दी कला तेरे पाणे सरबत दा भला वाहे गुरु नाम जहाज है चढ़े सो उतरे पार ऐसा लागे हन भीतर ता धर्म काटया जाई मेरे गोविंद अपने जन को देह वड़ियाई गुरमुख राम नाम हरे वासो हदा रहो सरनाई रहा यो संसार सब आवण जाना मन मूर्ख जी दे जाना आज कृपा करो गुरु मेलो ना हर नाम सम्माना ਜਿਸਕੀ ਵਤ ਸੋਈ ਪ੍ਰਭ ਜਾਣਾ ਜਿਸਨੂੰ ਦੇ ਸੋ ਪਾਈ ਵਸਤਾਨੋ ਪਤਕ ਗੋਚਰ ਗੁਰੂ ਪੂਰਾ ਹਰ ਕਲ ਖਾਏ ਜਿਨ ਹੈ ਜਾਖੀ ਸੋਈ ਜਾਣਾ ਗੁੰਗੇ ਕੀ ਮਠਿਆਈ ਤਤਨ ਲੁਕਾਇਆ ਲੁਕੈ ਨਾਹੀ ਜੇ ਕੋ ਰਖੈ ਲੁਕਾਈ ਸਭ ਕਿਛ ਤੇਰਾ ਤੋ ਅੰਤਰ ਜਾਮੇ ਦੋ ਸਭਨਾ ਕਾ ਪ੍ਰਭ ਸੋਈ ਜਿਸਨੂੰ ਦਾਤ ਕਰਹਿ ਸੋ ਪਾਇ ਜਾ ਨਾਨਕ ਹਵਰ ਨਾ ਕੋਈ ਜਿਸਨੂੰ ਦਾਤ ਕਰਹਿ ਸੋ ਪਾਇ ਜਾ ਨਾਨਕ ਹਵਰ ਨਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਮਰੋ ਜਾਤ ਵਸੰਬਰ ਇਕ ਨਾ ਜੋਤੇ ਗ੍ਰੰਥ ਅਨੇਕ ਬੇ ਪ੍ਰਾਣ ਸਿਮਰਤ ਸੁਧਾ ਤਰਗ ਨਾਮ ਨਾਮ ਕੀ ਅਖਰ ਗੰਗਾ ਕੀ ਅਜੀਬ ਸਾਹ ਤਾ ਕੀ ਮਹਿਮਾ ਕਰੇ ਨਾ ਆਵੇ ਪ੍ਰਕਾਰ ਕੇ ਹੋ ਜਤਨਾ ਤੋਂ ਦਾ ਹੋ ਮੈਂ ਹੋ ਰਤਨਾ
سري كتاي هم كاراتي وطن كرابو هاتين هندوران نبي شارنا كرمتنا لبيع كبار نوكنا كتمبريا جيبا مهولا لبي سرسيبا اغنى ما هي مدبران كنكا صغيرا نوكنا نحن كرابو هاتين مره كان يمد ساتنا نما كرمكا هي كتابر كمبي هم
ਸੰਤਨ ਕੈ ਦੁਖਨ ਤ੍ਰਿਸ਼ਨਾ ਮੈ ਜਲੈ ਸੰਤ ਕੈ ਦੁਖਨ ਸਭ ਕੁਛ ਲੈ ਸੰਤ ਕੈ ਦੁਖਨ ਤੀ ਸਭ ਜਾਇ ਸੰਤ ਕੈ ਦੁਖਨ ਨੀਚ ਨਿਚਾਇ ਸੰਤੋ ਕੀ ਗਾਥਾ ਕੋ ਨਾਇ ਨਾਨ ਸੰਤ ਪਵੈ ਤਉ ਭੀ ਗਤ ਪਾਇ ਸੰਤ ਕਾ ਨਿੰਦਕ ਮਾਤ ਤਾਈ ਸੰਤ ਕਾ ਨਿੰਦਕ ਪਿੰਡਕ ਨ ਪਾਈ ਸੰਤ ਕਾ ਨਿੰਦਕ ਮਾਤ ਯਾਰਾ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ ਸੰਤ ਕਾ ਨਿੰਦਕ ਰਾਜ ਤਹੀਨ ਸੰਤ ਕਾ ਨਿੰਦਕ ਦੁਖਿਆਰ ਦੀਨ ਸੰਤ ਕਾ ਨਿੰਦਕ ਸਰਵ ਰੋਗ ਸੰਤ ਕਾ ਨਿੰਦਕ ਸਦਾ ਵਿਯੋਗ ਸੰਤ ਕੀ ਨਿੰਦਾ ਦੁਖ ਮੈਂ ਦੁਖ ਨਾਨ ਸੰਤ ਪਾਵੈ ਤਸ ਕਾ ਵੀ ਹੈ ਮੋਖ ਸੰਤ ਕਾ ਦੁਖੀ ਸਦਾ ਪਵਿੱਤ ਸੰਤ ਕਾ ਦੁਖੀ ਕਿਸੇ ਕਾ ਨਿਮਿਤ ਸੰਤ ਕਾ ਦੁਖੀ ਕੋ ਨਾਨ ਲਾਗੈ ਸੰਤ ਕਾ ਦੁਖੀ ਕੋ ਸਭ ਤਿਆਗੈ ਸੰਤ ਕਾ ਦੁਖੀ ਮਹੰਕਾਰੀ ਸੰਤ ਕਾ ਦੁਖੀ ਸਦਾ ਬੇਕਾਰੀ ਸੰਤ ਕਾ ਦੁਖੀ ਜਨ ਮੈਂ ਮਰੈ ਸੰਤ ਕੇ ਦੁਖ ਨਾ ਸੁਖ ਤੇ ਟਰੈ ਸੰਤ ਕਾ ਦੁਖੀ ਕੋ ਨਾਹਿ ਠਾਉ ਨਾਨਕ ਸੰਤ ਪਾਵੈ ਤਾਲੇ ਮਿਲਾਇ ਸੰਤ ਕਾ ਦੁਖੀ ਹਦ ਬੀਤੇ ਟੁੱਟੈ ਸੰਤ ਕਾ ਦੁਖੀ ਕਿਤੇ ਕਾਲ ਨਾ ਪਹੁੰਚੈ ਸੰਤ ਕਾ ਦੁਖੀ ਜੋਦਿਆਨ ਭਰਮਾਈਐ ਸੰਤ ਕਾ ਦੁਖੀ ਉਜੜ ਪਾਈਐ ਸੰਤ ਕਾ ਦੁਖੀ ਅੰਤਰ ਦੇ ਦੋਤਾ ਜੋ ਸਾਸ ਬਿਨਾ ਮਿਰਤ ਕੀ ਲੋਥਾ ਸੰਤ ਕਾ ਦੁਖੀ ਕੀ ਜੜ ਕਿਸ਼ਨਾਏ ਆਪਰ ਬੀਜਾ ਪੈ ਖਾਏ ਸੰਤ ਕਾ ਦੁਖੀ ਕੋ ਅਵਰਦਨ ਪਿਣਹਾਰ ਨਾਨ ਸੰਤ ਪਾਵੈ ਤਾਲੇ ਉਬਾਰ ਸੰਤ ਕਾ ਦੁਖੀ ਉਹ ਬਿਲਾਏ ਜੋ ਜਨ ਬਿਹੋਨ ਮਛਲੀ ਤਰਪਾਏ ਸੰਤ ਕਾ ਦੁਖੀ ਭੁੱਖਾ ਨੀ ਰਾਚੈ ਜੋ ਪਾਵ ਕੀਤਰ ਦੀ ਤਰਾਪੈ ਆਪਣ ਕਿਰਿਆ ਕਰ ਦੇਖੈ ਕੇ ਸੰਕੋਚ ਨਾਨਕ ਕਹਿ ਜਹ ਬਲ ਭਗਤ ਹੈ ਆਪ ਜਪ ਸੇ ਪ੍ਰਸਾਦਨ ਪ੍ਰਤਾਪ ਤੋ ਵਾ ਕਾਇ ਆਪੇ ਧਨ ਕੇ ਸਵਾ ਹੋ ਬਨੇ ਆਪੇ ਗੁਰ ਕਰੇ ਜੋ ਆਪੇ ਹੋ ਕੋ ਜੋ ਭਵ ਸਾਪਾ ਨਾਇ ਨਾਇ ਭਲ ਕਰ ਕਰਾਇ ਵੇਸ ਮਾਰੇ ਥਾਗਨ ਤੇ ਲੋਨਾ ਜੋ ਪਲਾ ਦੋ ਨਾਨਕ ਦਾਸ ਬੋਲ ਸਭ ਜੀ ਜੰਗ ਗਏ ਠਾਕੁਰਾ ਆਪੇ ਵਰਤਨ ਹਾਰ ਨਾਨਕ ਕੋ ਪਸਰਿਆ ਦੂਜਾ ਕਹਿ ਦੁਸ਼ਟਾਰ ਇਸ਼ਟਪਦੀ ਆਗ ਦੇ ਸੁਨੇ ਹਾਰਿਆ ਪੈਗਾ ਵਿਸ਼ਕਾ ਭਵੇ ਤਾਂ ਹਿਸ਼ਟ ਪਾ ਪ੍ਰੇਮਾਨ ਦੇ ਸਮਾਇਦੰ ਤੇ ਭੇ ਨਹੀਂ ਕਿਛ ਹੋਇਆ ਪੰਸ ਸੁਸਾਇਤ ਪਰੋਇ ਸਾਧ ਗੁਰ ਨਾਨਕ ਪਰਿਗਾਸ ਮਹਾਂ ਕਾਤਿਆ ਕਰ ਕੋਲ ਨਿਵਰਤ ਪਾਰ ਬੰਤਨ ਪਰਪਤ ਹੈ ਬਾ
Thank you.
ਕਰਦਾ ਹੈ ਨਾ ਉਹਦੀ ਮੌਜ ਹੈ
ਸਮਾਂ ਆ ਗਿਆ ਕਹਿਣ ਲੱਗੇ ਪਹਿਲਾਂ ਮਾਇਆ ਇਕੱਠੀ ਕਰ ਲਈਏ ਕਿਉਂਕਿ ਬੱਚਿਆਂ ਦਾ ਵਿਆਹ ਹੈ ਫਿਰ ਇਹਨਾਂ ਦੇ ਮੰਗਣੇ ਕਰਕੇ ਤੇ ਵਿਆਹ ਕਰ ਦੇਵਾਂਗੇ ਤੇ ਮਾਤਾ ਲੋਈ ਕਹਿਣ ਲੱਗੀ ਸੁਆਮੀ ਜੀ ਵਿਆਹ ਤੇ ਬਾਅਦ ਵਿੱਚ ਗੱਲ ਹੈ ਪਹਿਲਾਂ ਰਿਸ਼ਤੇ ਨਾਤੇ ਦਾ ਵੇਖ ਲਈਏ ਕਿਤੇ ਕਬੀਰ ਸਾਹਿਬ ਦੇ ਘਰ ਪੰਡਿਤ ਪੁਰੋਹਿਤ ਆਇਆ ਤੇ ਕਬੀਰ ਸਾਹਿਬ ਨੇ ਕਹਿ ਦਿੱਤਾ ਭਾਈ ਆਪਾਂ ਦੋਨੇ ਬੱਚਿਆਂ ਦੇ ਵਿਆਹ ਕਰਨੇ ਕੋਈ ਅੱਛਾ ਘਰ ਹੋਵੇ ਅੱਛਾ ਬਾਹਰ ਹੋਵੇ ਲੱਭ ਕਰਕੇ ਸਾਨੂੰ ਦੱਸ ਦੇਣਾ ਆਪਾਂ ਕਹਿ ਲੈਣਾ ਵਿੱਚ ਓਹਲਾ ਵਿਚੋਲਾ ਦੋਨਾਂ ਪਰਿਵਾਰਾਂ ਦਾ ਓਹਲਾ ਰੱਖ ਕੇ ਵਿਚੋਲਾ ਦੋ ਪਰਿਵਾਰਾਂ ਦੇ ਬੱਚਿਆਂ ਦੇ ਸਿਰ ਜੋੜ ਦਿੰਦਾ ਹੈ ਲੜਕੇ ਵਾਲਿਆਂ ਦੀਆਂ ਗੱਲਾਂ ਛੁਪਾ ਕੇ ਲੜਕੇ ਵਾਲਿਆਂ ਨੂੰ ਦੱਸ ਦਿੰਦਾ ਸੁਖਦਾ ਚੜਾ ਕੇ ਆ ਲੜਕੇ ਵਾਲਿਆਂ ਦੀਆਂ ਗੱਲਾਂ ਲੜਕੀ ਪਰਿਵਾਰ ਨੂੰ ਦੱਸ ਕੇ ਭਾਵ ਦੋਨਾਂ ਤੋਂ ਓਹਲਾ ਰੱਖ ਕੇ ਸਿਰ ਜੋੜ ਦਿੰਦਾ ਕਹਿੰਦੇ ਆ ਵਿਚੋਲਾ ਵਿੱਚ ਓਹਲਾ ਅੱਜ ਭਗਤ ਕਬੀਰ ਜੀਆਂ ਦੇ ਦੋਨਾਂ ਬੱਚਿਆਂ ਦਾ ਉਸ ਪੁਰੋਹਿਤ ਨੇ ਉਸ ਸੱਜਣ ਨੇ ਰਿਸ਼ਤਾ ਕਰਵਾ ਦਿੱਤਾ ਘਰ ਵਿੱਚ ਰੌਣਕਾਂ ਆ ਗਈਆਂ ਦਿਲ ਨੇੜੇ ਆ ਗਿਆ ਬੰਨਿਆ ਦਿਹਾੜਾ ਕਹਿੰਦੇ ਟਿਕਦਾ ਨੀ ਛੇਤੀ ਆ ਜਾਂਦੇ ਅੱਜ ਕਬੀਰ ਸਾਹਿਬ ਦੇ ਘਰ ਰੌਣਕਾਂ ਨੇ ਕੁਝ ਦਿਨ ਵਿਆਹ ਵਿੱਚ ਬਾਕੀ ਨੇ ਮਾਇਆ ਇਕੱਠੀ ਕਰਨੀ ਆਰੰਭ ਕਰ ਦਿੱਤੀ ਕਬੀਰ ਸਾਹਿਬ ਚੁਲਾ ਜਾਤੀ ਨਾਲ ਸੰਬੰਧ ਰੱਖਦੇ ਆ ਚੁਲਾ ਇਹ ਜਾਤੀ ਨਾਲ ਤੇ ਘਰ ਵਿੱਚ ਖੱਡੀ ਬੁਣਨ ਦਾ ਕੰਮ ਕਰਦੇ ਆ ਕੱਪੜਾ ਬੁਣਦੇ ਆ ਉਸ ਕੱਪੜੇ ਨੂੰ ਬੁਣ ਕੇ ਗੁਰਮੁਖ ਪਿਆਰਿਓ ਬਾਜ਼ਾਰ ਵਿੱਚ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਆ ਕਬੀਰ ਸਾਹਿਬ ਦੇ ਘਰ ਬਹੁਤ ਸਾਰਾ ਕੱਪੜਾ ਇਕੱਠਾ ਹੋਇਆ ਜਿਹੜਾ ਉਹਨਾਂ ਨੇ ਖੱਡੀ ਨਾਲ ਤਿਆਰ ਕੀਤਾ ਘਰ ਪਰਿਵਾਰ ਇਕੱਠਾ ਕਰਕੇ ਆਪਣੇ ਪੁੱਤਰ ਕਮਾਲੇ ਨੂੰ ਆਖਿਆ ਬੇਟਾ ਚੱਲ ਆ ਕੱਪੜਾ ਆ ਵਸਤਰ ਬਾਜ਼ਾਰ ਵੇਚ ਕੇ ਕੁਝ ਮਾਇਆ ਲਿਆਈਏ ਕੁਝ ਸੌਦਾ ਪੱਤਾ ਲੈ ਕੇ ਆਵਾਂਗੇ ਕਮਾਲਾ ਕਹਿਣ ਲੱਗਾ ਚਲੋ ਪਿਤਾ ਜੀ ਜਿਵੇਂ ਆਪ ਜੀ ਦਾ ਹੁਕਮ ਹੈ ਦੋਨਾਂ ਜਾਣਿਆਂ ਨੇ ਉਸ ਵਸਤਰ ਨੂੰ ਅੱਧਾ ਅੱਧਾ ਕਰਕੇ ਦੋ ਪੰਡਾਂ ਵਿੱਚ ਵਸਤਰ ਬੰਨ ਲਏ ਬਾਜ਼ਾਰ ਨੂੰ ਤੁਰਨ ਲੱਗਿਆ ਤੇ ਇੱਕ ਚੌਂਕ ਵਿੱਚ ਖਲੋ ਕੇ ਪਿਤਾ ਕਬੀਰ ਨੇ ਆਖਿਆ ਪੁੱਤਰ ਕਮਾਲੇ ਐ ਕਰੀ ਜੇ ਐਸ ਚੌਂਕ ਵਿੱਚੋਂ ਆਪਾਂ ਵੱਖਰੋ ਵੱਖਰੇ ਜਾਣਾ ਅੱਡੋ ਅੱਜ ਬਹੀਆਂ ਵਿੱਚ ਜਾਣਾ ਤੇ ਅਗਲੇ ਚੌਂਕ ਵਿੱਚ ਇਕੱਠੇ ਹੋ ਜਾਵਾਂਗੇ ਉੱਥੇ ਪਤਾ ਲੱਗੇਗਾ ਕਿੰਨਾ ਵਸਤਰ ਤੂੰ ਵੇਚਿਆ ਤੇ ਕਿੰਨਾ ਅਸਾਂ ਵੇਚਿਆ ਦੋਨੋਂ ਜਾਣੇ ਤੁਰੇ ਤੁਰੇ ਬਾਜ਼ਾਰ ਵਿੱਚ ਹੋਕਾ ਦਿੰਦੇ ਆ ਜਦੋਂ ਬਾਜ਼ਾਰ ਦੇ ਵਿਚਾਲੇ ਗਏ ਨਾ ਕਬੀਰ ਸਾਹਿਬ ਨੇ ਵੇਖਿਆ ਵੀ ਕਹਿੰਦੇ ਭਾਈ ਵਸਤਰ ਲੈ ਲਓ ਬੜਾ ਸੁੰਦਰ ਵਸਤਰ ਹੈ ਕੀ ਵੇਖਦੇ ਆ ਇੱਕ ਬਿਰਧ ਬ੍ਰਾਹਮਣ ਹੈ ਠੰਡ ਦਾ ਮੌਸਮ ਹੈ ਪੈਰੋ ਨੰਗਾ ਹੈ ਤਨ ਤੇ ਕੋਈ ਕੱਪੜਾ ਨਹੀਂ ਜੱਜਦਾ ਤੇ ਕਬੀਰ ਸਾਹਿਬ ਦੇ ਕੋਲ ਆ ਗਏ ਹੱਥ ਜੋੜ ਕੇ ਆਖਿਆ ਇਹ ਰੱਬ ਦੇ ਪਿਆਰਿਆ ਮੈਨੂੰ ਰੱਬ ਦੇ ਨਾਮ ਨਾਲ ਜੁੜਨ ਵਾਲੀ ਰੂਹ ਲੱਗਦੀ ਰੱਬ ਰੰਗੀ ਰੂਹ ਹੈ ਹੈ ਸੀ ਪਰਮੇਸ਼ਰ ਆਪਣੇ ਪਿਆਰੇ ਦੀ ਪਰਖ ਕਰਨ ਵਾਸਤੇ ਆਇਆ ਵੀ ਕਬੀਰ ਸਾਹਿਬ ਨੇ ਵਿਆਹ ਰੱਖਿਆ ਵੇਖਾ ਕਿੰਨੇ ਕੁ ਪਾਣੀ ਵਿੱਚ ਅੱਜ ਆਪਾਂ ਵੀ ਕਿਸੇ ਰਿਸ਼ਤੇਦਾਰ ਤੋਂ ਵਿਆਹ ਵਾਸਤੇ ਮਾਇਆ ਲਿਆਉਂਦੇ ਆ ਧਨ ਲਿਆਉਂਦੇ ਆ ਭਾਈ ਵਿਆਹ ਤੋਂ ਬਾਅਦ ਮੋੜ ਦੇਵਾਂਗੇ ਹੁਣ ਕਬੀਰ ਸਾਹਿਬ ਨੇ ਉਹ ਵਸਤਰ ਵੇਚਣ ਵਾਸਤੇ ਬਾਜ਼ਾਰ ਲੈ ਗਏ ਆ ਗੁਰਮੁਖ ਪਿਆਰਿਓ ਉਸ ਬ੍ਰਾਹਮਣ ਨੇ ਆਖਿਆ ਰੱਬ ਦੇ ਨਾਮ ਵਾਲਾ ਲੱਗਦਾ ਕੁਝ ਵਸਤਰ ਦੇ ਠੰਡ ਬਹੁਤ ਹੈ ਕਬੀਰ ਸਾਹਿਬ ਕਹਿੰਦੇ ਸਾਈ ਜੀ ਰੱਬ ਦੇ ਪਿਆਰਿਓ ਅੱਧਾ ਵਸਤਰ ਲੈ ਲਓ ਉਸ ਬਿਰਧ ਬ੍ਰਾਹਮਣ ਨੇ ਆਖਿਆ ਨਹੀਂ ਵੇ ਰੱਬ ਦੇ ਪਿਆਰਿਆ ਅੱਧੇ ਵਸਤਰ ਨਾਲ ਠੰਡ ਨਹੀਂ ਰੁਕਣੀ
ਜੇ ਤੂੰ ਸਾਰਾ ਵਸਤਰ ਦੇ ਦੇਵੇਂ ਤੇ ਠੰਡ ਰੁਕ ਸਕਦੀ ਹੈ ਹੁਣ ਹੈ ਤੇ ਰੱਬ ਆਪਣੇ ਪਿਆਰੇ ਨੂੰ ਪੇਪਰ ਪਾ ਦਿੱਤਾ ਕਬੀਰ ਸਾਹਿਬ ਨੇ ਸਤ ਕਰਤਾਰ ਆਖਿਆ ਤੇ ਵਸਤਰ ਉਸ ਸੱਜਣ ਨੂੰ ਸਾਰੇ ਬਣਾ ਦਿੱਤੇ ਵਸਤਰਾਂ ਵਾਲੀ ਪੱਟ ਉਹ ਦੇ ਦਿੱਤੀ ਆਪ ਖਾਲੀ ਤੁਰੇ ਜਾ ਰਿਹਾ ਇਧਰੋਂ ਉਸ ਬ੍ਰਾਹਮਣ ਉਸ ਅਕਾਲ ਪੁਰਖ ਵਾਹਿਗੁਰੂ ਨੇ ਰੂਪ ਧਾਰਿਆ ਬ੍ਰਾਹਮਣ ਦਾ ਕਬੀਰ ਸਾਹਿਬ ਤੋਂ ਵਸਤਰ ਲਾਏ ਤੇ ਦੂਜੇ ਪਾਸੇ ਕਮਾਲੇ ਵਾਲੀ ਸਾਈਡ ਤੁਰ ਗਏ ਉਹੀ ਬਜਰ ਜਾ ਕੇ ਕਮਾਲੇ ਨੂੰ ਆਖਿਆ ਕਿਤੇ ਰੱਬ ਰੰਗੀ ਰੂਹ ਦਾ ਪੁੱਤਰ ਲੱਗਦਾ ਠੰਡ ਬਹੁਤ ਹੈ ਵੇਖ ਬ੍ਰਾਹਮਣ ਠੰਡ ਨਾਲ ਠਰ ਰਿਹਾ ਕੁਝ ਵਸਤਰ ਦੇ ਕਮਾਲਾ ਆਖਣ ਲੱਗਾ ਸਾਧੂ ਨੂੰ ਵੇਖ ਕੇ ਕਹਿੰਦਾ ਸੰਤ ਜੀ ਕੁਝ ਵਸਤਰ ਲੈ ਲਓ ਕਹਿਣ ਲੱਗਾ ਬਿਲਕੁਲ ਨਹੀਂ ਥੋੜੇ ਨਾਲ ਨਹੀਂ ਸਰਦਾ ਸਾਰੇ ਵਸਤਰ ਦੇ ਦਿੱਤੇ ਦੋਵੇਂ ਜਾਣੇ ਖਾਲੀ ਹੋ ਗਏ ਘਰ ਵਿੱਚ ਪੁੱਤਰ ਤੇ ਪੁੱਤਰੀ ਦਾ ਵਿਵਾਹ ਹੈ ਵਸਤਰ ਬ੍ਰਾਹਮਣ ਲੈ ਗਿਆ ਦੋਨੇ ਖਾਲੀ ਹੱਥ ਤੁਰਦੇ ਤੁਰਦੇ ਉਸ ਚੌਂਕ ਵਿੱਚ ਇਕੱਠੇ ਹੋ ਗਏ ਜਿੱਥੇ ਵਿਚਾਰ ਬਣਾਏ ਸੀ ਇਕੱਠੇ ਹੋ ਗਏ ਪਿਤਾ ਕਬੀਰ ਜੀ ਪੁੱਛਦੇ ਆ ਬੇਟਾ ਕਿੰਨੇ ਦੇ ਵਸਤਰ ਵੇਚਿਆ ਕਹਿਣ ਲੱਗਾ ਪਿਤਾ ਜੀ ਕੋਈ ਵਸਤਰ ਨਹੀਂ ਵੇਚਿਆ ਇਸ ਤਰ੍ਹਾਂ ਇੱਕ ਸਾਧੂ ਮਿਲ ਗਿਆ ਵਸਤਰ ਸਾਰੇ ਉਹਨੂੰ ਦੇ ਆਇਆ ਤੇ ਪਿਤਾ ਜੀ ਤੁਸੀਂ ਕਿੰਨੇ ਨੇ ਵੇਚੇ ਆ ਉਹ ਕਹਿੰਦੇ ਅਸੀਂ ਵੀ ਨਹੀਂ ਵੇਚੇ ਉਹ ਵੀ ਇੱਕ ਵਸਤਰ ਸਾਧੂ ਲੈ ਗਿਆ ਗੱਜ ਕੇ ਆ ਦੋਨੋਂ ਜਾਣਿਆਂ ਤੋਂ ਵਸਤਰ ਉਸ ਸਾਧੂ ਨੇ ਰੱਬ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਧੂ ਦਾ ਰੂਪ ਧਾਰਨ ਕਰਕੇ ਆਇਆ ਕਿਸੇ ਸੱਜਣ ਨੇ ਲਿਖਿਆ ਉਹ ਕਹਿੰਦਾ ਵੇਖ ਫਕੀਰ ਵੱਲ ਕਦੇ ਵੀ ਹੱਸੀਏ ਨਾ ਤਾਂ ਕਿਤਾ ਨਾ ਵੀ ਹਾਲੋਂ ਬੇਹਾਲ ਹੋਵੇ ਕਿਤੇ ਗਹੁ ਨਾਲ ਤੱਕੀਏ ਗੋਦੜੀ ਨੂੰ ਖਬਰਾਂ ਗੋਦੜੀ ਵਿੱਚ ਹੀ ਲਾਲ ਹੋਵੇ ਅੱਜ ਪਾਟੇ ਕਮਰੇ ਵਿੱਚ ਵਸਤਰ ਵਿੱਚ ਆਪਣੇ ਸਾਹਮਣੇ ਘਰ ਦੇ ਰੱਬ ਆ ਜਾਏ ਤੇ ਆਪਾਂ ਕਹਿੰਦੇ ਚੱਲ ਚੱਲ ਅੱਗੇ ਤੁਰਿਆ ਜਾ ਕਬੀਰ ਸਾਹਿਬ ਨੇ ਵਸਤਰ ਦੇ ਦਿੱਤੇ ਪੁੱਤਰ ਨੂੰ ਆਖਿਆ ਪੁੱਤਰ ਹੁਣ ਤੇ ਦੋਵੇਂ ਖਾਲੀ ਹੋ ਗਏ ਘਰ ਵਿੱਚ ਤੇਰਾ ਵੀ ਵਿਵਾਹ ਹੈ ਤੇ ਘਰ ਵਿੱਚ ਪੁੱਤਰੀ ਦਾ ਵੀ ਵਿਵਾਹ ਹੈ ਕਿਵੇਂ ਸਰੇਗਾ ਦੋਨੋਂ ਜਾਣੇ ਵਸਤਰ ਉਸ ਬ੍ਰਾਹਮਣ ਨੂੰ ਦੇ ਕੇ ਤੇ ਘਰ ਨੂੰ ਵਾਪਸ ਮੁੜ ਪਏ ਆ ਵਾਪਸ ਆਉਂਦਿਆਂ ਆਉਂਦਿਆਂ ਪਿਤਾ ਜੀ ਘਰ ਨਾ ਚੱਲੀਏ ਘਰ ਗਏ ਤੇ ਮਾਤਾ ਜੀ ਪੁੱਛਣਗੇ ਵਸਤਰ ਵੇਚ ਕੇ ਕਿੰਨੇ ਪੈਸੇ ਲਿਆਏ ਦੋਨੋਂ ਜਾਣੇ ਇੱਕ ਜੰਗਲ ਬੀਆਬਾਨ ਵਿੱਚ ਚੌਂਕੜਾ ਲਾ ਕੇ ਰੱਬ ਦੇ ਨਾਲ ਜੁੜ ਗਏ ਆ ਹੁਣ ਭਗਵਾਨ ਨੇ ਵੇਖਿਆ ਵੀ ਮੇਰੇ ਪਿਆਰੇ ਡੋਲ ਨਾ ਜਾਣ ਆਓ ਸਤਿਗੁਰੂ ਕਿਰਪਾ ਕਰਦੇ ਆ ਕਬੀਰ ਸਾਹਿਬ ਦੇ ਘਰ ਵੱਲ ਤੁਰੇ ਆ ਰਹੇ
ਤਾਰਾ ਦੇ ਦਰਵਾਜ਼ਾ ਤੇ ਤਾਰਾ ਲੁਈਏ ਦਰਵਾਜ਼ਾ ਖੋਲ ਮਾਤਾ ਲੋਈ ਨੇ ਭੱਜ ਕੇ ਦਰਵਾਜ਼ਾ ਖੋਲਿਆ ਵੇਖ ਕੇ ਹਰਾਨ ਧਾਰਿਆ ਹੋਇਆ ਸ਼ਮਾਰ ਲਾਇਆ ਗੱਡਿਆ ਤੋਂ ਤੇ ਵਾਪਸ ਗੱਡਿਆ ਦੇ ਨਾਲ ਤੁਰ ਗਏ ਲੋਈ ਅੰਦਰ ਵੜ ਗਈ ਤੇ ਭਗਵਾਨ ਆਪਣੇ ਰਾਹ ਪੈ ਗਏ ਸਵੇਰ ਦੇ ਕਬੀਰ ਸਾਹਿਬ ਬੈਠੇ ਜਦ ਸ਼ਾਮਾਂ ਹੋਈ ਸਨ ਪਮਾਲਿਆ ਚੱਲ ਪੁੱਤਰ ਚੱਲੀਏ ਹੁਣ ਘਰ ਨੂੰ ਜਦੋਂ ਸ਼ਾਮਾਂ ਦੇ ਵਗਤ ਦੋਨੋਂ ਜਾਣੇ ਘਰ ਆਏ ਕੀ ਤੱਕਦੇ ਸਾ ਵਿਹੜੇ ਵਿੱਚ ਕਿਸੇ ਸਮਾਨ ਦਾ ਅੰਤ ਨਹੀਂ ਇੰਨਾ ਸਮਾਨ ਇਕੱਤਰ ਹੋਇਆ ਕਬੀਰ ਸਾਹਿਬ ਦੇ ਮਾਤਾ ਅੰਦਰ ਵੜੇ ਲੋਈਏ ਆ ਸਮਾਨ ਕਿੱਥੋਂ ਆਇਆ ਇਹਨੀ ਗੱਲ ਪੁੱਛੀ ਤੇ ਲੋਈ ਮਾਂ ਲੋਈ ਹੱਸ ਪਈ ਸਵਾਮੀ ਜੀ ਆਪੇ ਲਿਆ ਲਿਆ ਕੇ ਗੱਡੇ ਲਾਉਂਦੇ ਰਹੇ ਹੋ ਤੇ ਆਪੇ ਪੁੱਛਦੇ ਹੋ ਕੌਣ ਲਿਆ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਥੋੜਾ ਲਿਆਉਂਦੇ ਜੇ ਮਾਇਆ ਜਾਦੀ ਆ ਗਈ ਸੀ ਬਾਤਰ ਸੋਹਣੇ ਮਿਕ ਮਿਕ ਗਏ ਸਨ ਹੁਣ ਜਦੋਂ ਇੰਨੀ ਗੱਲ ਸੁਣੀ ਨਾ ਕਬੀਰ ਸਾਹਿਬ ਦੇ ਨੇਤਰਾਂ ਚ ਪਾਣੀ ਆ ਗਿਆ ਸਤਿਗੁਰ ਕਹਿੰਦੇ ਆ ਆਪਣੇ ਸੇਵਕ ਕੀ ਆਵੇ ਰੱਖੇ ਆਪੇ ਨਾਮ ਵੇਖੇ ਆਪ ਸਮਾਂ ਹੋ ਗਿਆ ਅਖੀਰ ਆਪਾਂ ਸ਼ਬਦ ਦੀਆਂ ਸਮਾਂ
ਵਾਹਿਗੁਰੂ ਜੀ ਕੀ ਫਤਿਹ ਭਗਤੀ ਪਾਤਸ਼ਾਹ ਦਸਵੇਂ
ਪ੍ਰਤਮ ਪੌਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਗੁਰੂ ਰੰਗ ਤੇ ਗੁਰੂ ਅਮਰਦਾਸ ਰਾਮਦਾਸ ਹੋਇ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰੋ ਤੇਰੀਆਂ ਰਾਏ ਸ੍ਰੀ ਕ੍ਰਿਸ਼ਨ ਜੀ ਧਿਆਈ ਅੱਜ ਜਿੱਠਾ ਸਭ ਕੁਝ ਆਏ ਤੇਗ ਬਹਾਦਰ ਸਿਮਰਿਆ ਕਰਨੋਂ ਨੇ ਤੇ ਆਵੇ ਧਾਰੀ ਸਭ ਤੋਂ ਸਹਾਏ ਦਸਵਾਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤੋਂ ਹੋਏ ਸਹਾਏ ਦਸਾਂ ਪਾਤਸ਼ਾਹ ਦੇ ਆਤਮ ਸਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾੜ ਦਰਸ਼ਨ ਜਿਹਦਾ ਦਾ ਧਿਆਨ ਕਰਕੇ ਬੋਲਣਾ ਜੀ ਪੰਜਾਂ ਪਿਆਰਿਆਂ ਚੌਂ ਸਾਹਿਬ ਜਾਦਿਆਂ ਚਾਲੀ ਮੁਕਤਿਆਂ ਉੱਠੀਆਂ ਚੱਪੀਆਂ ਤੱਪੀਆਂ ਜਿਨ ਨਾਮ ਜਪਿਆ ਵਣ ਚੁੱਕੀਆਂ ਧਰਮੀ ਹਾਰਿਆ ਪਵਿੱਤਰ ਨਾਮ ਤੇ ਪਾਵਨ ਬਚਨ ਹੈ ਲਾ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਉਲਟਾ ਸਿਰ ਲੈ ਕੇ ਗੁਰਮੁਖ ਪਰਿਵਾਰ ਪਾਤਸ਼ਾਹ ਭਾਈ ਪਰਮਜੀਤ ਸਿੰਘ ਜੀ ਤਥਾ ਸਮੂਹ ਪਰਿਵਾਰ ਨੇ ਆਪਦੇ ਚਰਨ ਪਰਸੇ ਨੇ ਕਾਕਾ ਸੁਖਦੀਪ ਸਿੰਘ ਦੇ ਵਿਵਾਹ ਆਨੰਦ ਕਾਰਜਾਂ ਨੇ ਖੁਸ਼ੀਆਂ ਦੇ ਪ੍ਰਥਾਏ ਤੁਰਕੀ ਬਾਣੀ ਆਈ ਤੇ ਸਗਲੀ ਚਿੰਤਨ ਦਾ ਦੇ ਜਾਪਾ ਜਾਪ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਨੇ ਅੰਮ੍ਰਿਤ ਵੇਲੇ ਆਪ ਜੀ ਨੇ ਸੰਗਤਾਂ ਸਮੇਤ ਪਰਿਵਾਰਾਂ ਦੇ ਗ੍ਰਹਿ ਵਿਖੇ ਸਤਿਗੁਰੂ ਜੀ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਵੀ ਦਾ ਸ਼ੁਕਰਾਨਾ ਕਰਦੇ ਹਾਂ ਜੀ ਆਇਆਂ ਕਹਿੰਦੇ ਹਾਂ ਪਰਿਵਾਰਾਂ ਵੱਲੋਂ ਖੁਸ਼ੀਆਂ ਦੇ ਪ੍ਰਥਾਏ ਆਪ ਜੀ ਨੂੰ ਸੁੰਦਰ ਪਿਸ਼ਾਕੇ ਪਹਿਨਾਏ ਹੈ ਤੰਗੀ ਲੈ ਕਰਕੇ ਮਾਈ ਭਾਈ ਸਰਬੱਤ ਸੰਤਾਂ ਦੇ ਚਰਨਾਂ ਵਿੱਚ ਪਰਿਵਾਰਾਂ ਦੇ ਗ੍ਰਹਿ ਵਿਖੇ ਤਿਲ ਗੁਰ ਭਟਾਵਾਂ ਰਸਤਾ ਦਸਤਾ ਬੇਅੰਤ ਪ੍ਰਾਤਾ ਭਾਇਆ ਆਦਿਕ ਵਸਤੂਆਂ ਲੈ ਕਰਕੇ ਹਾਜ਼ਰ ਹੋਈਆਂ ਨੇ ਸਭਨਾਂ ਦੀਆਂ ਹਾਜ਼ਰੀਆਂ ਦਾ ਪ੍ਰਵਾਨਕ ਨੇ ਯਾਤਰਾ ਲੇਖੇ ਲਾਉਣੀ ਭਾਈ ਪਰਮਜੀਤ ਸਿੰਘ ਦੇ ਸਮੂਹ ਪਰਿਵਾਰ ਦੇ ਸਿਰ ਤੇ ਮੇਰਾ ਪ੍ਰਾਰਥਨਾ ਰਹਿੰਦੇ ਕਾਰਜ ਆਪ ਜੀ ਨੇ ਸੰਪੂਰਨਤਾਈਆਂ ਬਖਸ਼ ਕਰਨੀਆਂ ਬਖਸ਼ਾਂ ਪਡਾਰਿਆਂ ਵਿੱਚੋਂ ਪਰਿਵਾਰਾਂ ਵੱਲੋਂ ਪਵਿੱਤਰ ਪੰਚਵੇਂ ਕੜਾਹ ਪ੍ਰਸ਼ਾਦੀ ਦੇਗ ਗੁਰੂ ਕੇ ਲੰਗਰ ਹਾਜ਼ਰ ਕੀਤੇ ਪ੍ਰਵਾਨ ਕਰੋ ਭੋਗਲਾ ਭੋਗਲ ਗਿਆ ਪ੍ਰਸ਼ਾਦ ਗੁਰੂ ਕੇ ਲੰਗਰ ਸੰਗਤਾਂ ਦੇ ਰਥ ਨੇ ਲੈਕ ਹੋਵੇ ਜਿਉਂ ਜੀ ਛਕੇ ਆਪਦਾ ਪਿਆਰਾ ਸਤਨਾਮ ਜਪੇ ਕਥਾ ਵਿਚਾਰਾਂ ਕੀਤੀਆਂ ਨੇ ਅੱਖਰ ਵਾਧਾ ਘਾਟਾ ਭੁਲ ਮਾਫ਼ ਕਰਨਾ ਐਸ ਉੱਠ ਕਿਰਪਾ ਕਰੋ ਪਵਿੱਤਰ ਬਖਸ਼ੋ ਮਨਾਵੇਂ ਸੰਗਤਾਂ ਨੂੰ ਕਿਰਤਾਰਥ ਸਰਪੁਲਾ ਮੁਆਫ ਕਰਵਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਗੁਰ ਭਟਾਵਾਂ ਕਰੋ ਪ੍ਰਵਾਨ ਕੀਰਤਨ ਭੇਟ ਬੇਅੰਤ ਮਾਇਆ ਸੰਗਤਾਂ ਵੱਲੋਂ ਆਈ ਹੈ ਖਜ਼ਾਨੇ ਭਰਪੂਰ ਕਰਨੇ ਸੁਖਮਨੀ ਸਾਹਿਬ ਦੇ ਜਾਪਾਂ ਦੀ ਅਰਦਾਸ ਆਈਆਂ ਸੰਗਤਾਂ ਰਹਿੰਦੇ ਕਾਰਜਾਂ ਦੇ ਸੰਪੂਰਨਤਾਈ ਅਰਦਾਸ ਛੇ ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ ਪੜ੍ਹਦੇ ਸੁਣਦੇ ਸਰਬੱਤ ਸਿੱਖ ਲਾਇਓ ਨਮੋਵਣ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸ੍ਰੀ ਅਕਾਲ ਵਾਹਿ ਬਗੁਨੀ ਗਹਿਰਾ ਘਰ ਲਸ਼ਕਰ ਸਭ ਤੇਰਾ ਸਾਹਿਬ ਗੁਨੀ ਗਹਿਰਾ ਘਰ ਲਸ਼ਕਰ ਸਭ ਤੇਰਾ ਰਖਵਾਲੇ ਗੁਰ ਗੋਪਾਲਾ ਸਭ ਜੀ ਭਏ ਦਿਆਲਾ ਜਪ ਆਨੰਦ ਰਹੋ ਗੁਰ ਚਰਨਾ ਪਾਓ ਕਤੈ ਨਾਹੀ ਪ੍ਰਭ ਸ਼ਰਣਾ ਰਹਾਓ ਤੇਰੇ ਦਾਸ ਹਿਰਦੈ ਮੁਰਾਰੀ ਪ੍ਰਭ ਅਬ ਚਲ ਨੀਵ ਉਸਾਰੀ ਬਲ ਤਨ ਤਕੀਆ ਤੇਰਾ ਤੂੰ ਭਾਰੋ ਠਾਕੁਰ ਮੇਰਾ ਜਿਨ ਜਿਨ ਸਾਧ ਸੰਗ ਪਾਇਆ ਸੋ ਪ੍ਰਭ ਆਪ ਤਰਾਇਆ ਕਰ ਕਿਰਪਾ ਨਾਮ ਰਸ ਦੀਆ ਕੁਸਲ ਖੇਮ ਸਭ ਥੀਆ ਹੋਏ ਪ੍ਰਭੂ ਸਹਾਈ ਸਭ ਉੱਠ ਲਾਗੀ ਪਾਈ ਸਾਸ ਸਾਸ ਪ੍ਰਭੂ ਧਿਆਈਐ ਹਰ ਮੰਗਲ ਨਾਨਕ ਗਾਈਐ ਸਾਸ ਸਾਸ ਪ੍ਰਭੂ ਧਿਆਈਐ ਹਰ ਮੰਗਲ ਨਾਨਕ ਗਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਗੁਰਮੁਖ ਪਰਿਵਾਰ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਜਿਨ੍ਹਾਂ ਨੇ ਗੁਰੂ ਕਾ ਕੋਠਾ ਸਰਾ ਲੈ ਕਰਕੇ ਕਾਕਾ ਸੁਖਦੀਪ ਸਿੰਘ ਦੇ ਵਿਵਾਹ ਆਨੰਦ ਕਾਰਜਾਂ ਦੀਆਂ ਖੁਸ਼ੀਆਂ ਦੇ ਪ੍ਰਥਾਏ ਗੁਰੂ ਕੇ ਚਰਨਾਂ ਦਾ ਕੋਠਾ ਸਰਾ ਲਿਆ ਵਾ ਪਾਵਨ ਬਾਣੀ ਦੇ ਜਾਪ ਕਰਵਾਏ ਹੈ ਇਸ ਵਕਤ ਸਾਰੀ ਸਮਾਪਤੀ ਹੈ ਕੜਾ ਪ੍ਰਸ਼ਾਦੀਆਂ ਦੇਖਾਂ ਸਾਰੀਆਂ ਸੰਗਤਾਂ ਲਓ ਉਪਰੰਤ ਸਤਿਗੁਰੂ ਆਪਣੇ ਗੁਰੂ ਧਾਮਾਂ ਨੂੰ ਜਾਣਗੇ ਪਿੱਛੋਂ ਪਰਿਵਾਰਾਂ ਵੱਲੋਂ ਗੁਰੂ ਕੇ ਲੰਗਰ ਤਿਆਰ ਹੈ ਭਾਈ ਆਈਆਂ ਸੰਗਤਾਂ ਨੇ ਗੁਰੂ ਕੇ ਲੰਗਰ ਛੱਕ ਕੇ ਫਿਰ ਪਰਿਵਾਰਾਂ ਤੋਂ ਛੁੱਟੀਆਂ ਲੈ ਕੇ ਆਪੋ ਆਪਣੇ ਘਰਾਂ ਨੂੰ ਜਾਣਾ ਹੈ ਜੀ ਇਹਨੀਆਂ ਬੇਨਤੀਆਂ ਪ੍ਰਵਾਨ ਕਰੋ ਆਈਆਂ ਸੰਗਤਾਂ ਨੂੰ ਜੀ ਆਇਆਂ ਪਠਾਨਕੋਟ ਧੰਨਵਾਦ ਹੈ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ
ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਪਰਿਵਾਰ ਦੇ ਗ੍ਰਹਿ ਵਿਖੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ ਕਰਕੇ ਨਿਹਾਲ ਕੀਤਾ ਹੈ। ਆਈਆਂ ਸੰਗਤਾਂ ਨੂੰ ਫਿਰ ਜੀ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਹਾਂ ਵਾਹਿਗੁਰੂ। ਪਿੰਕ ਸੂਟ ਵਿੱਚ ਜਮਾਂ ਲੱਗਦੀਆਂ ਰੋਜ਼ਨੀ, ਆ ਜਾ ਪਰਛਾਵੇਂ ਵਾਂਗੂ ਜੱਟ ਦੇ ਕਲੋਜ਼ਨੀ। ਮਿਲੋ ਤੇਰੇ ਆਉਣ ਨਾਲ ਰੋਮੈਂਟਿਕ ਹੋ ਜਾਣਗੇ, ਹਾਲੇ ਤੱਕ ਮਿੱਤਰਾਂ ਦੇ ਚੱਕ ਮੇ ਆ ਪੋਜ਼ਨੀ। ਤੇਰੇ ਪਿੱਛੇ ਹੌਲੀ ਹੌਲੀ ਹਾਰਲੇ ਨੂੰ ਤੋੜਦਾ ਹੈ ਲੋਹਰ ਚ ਜੋ ਤੁਰਦਾ ਸੁਨੇਕ ਆ ਜੱਟੀਏ। ਜੱਟ ਨਾਲ ਪੈਂਟ ਸਟਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਡੱਬਾ ਬੰਦ ਕਾਂਜਰਾਂ ਲੈ ਆਇਆ ਬਿਨਾਂ ਵੇਚ ਤੋਂ, ਤਾਂ ਵੀ ਤੇਰੇ ਪੂਰੀਆਂ ਨੀ ਵੇਚ ਆ ਜੱਟੀਏ। ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਚੌਕਲੇਟੀ ਕੁੜੀਆਂ ਤੂੰ ਮਾਝੇ ਵੱਲ ਦੀ, ਬਠਿੰਡੇ ਵਾਲਾ ਜੱਟ ਵੀ ਖਜੂਰ ਨਾਲ ਦਾ, ਭੈੜਾ ਤੇਰੇ ਰੂਪ ਦਾ ਨੀ ਨਸ਼ਾ ਜੱਟ ਨੂੰ, ਦੂਜੀ ਵਾਰੀ ਕੱਢੀ ਦੇ ਜ਼ਰੂਰ ਨਾਲ ਦਾ। ਦਿਲ ਤੇ ਦਿਮਾਗ ਉੱਤੇ ਛੱਪੀ ਪਈਆਂ ਜੱਟ ਦੇ, ਲਾਡ ਵਰਗੀ ਤੂੰ ਨਾਲ ਜੱਚੀ ਪਈਆਂ ਜੱਟ ਦੇ। ਲਾਡ ਨਾਲ ਰੱਖੂ ਤੈਨੂੰ ਦਾਡੋ ਰਾਣੀਏ, ਤੇਰਾ ਫੀਮ ਵਾਲੀ ਡੱਬੀ ਜਿੰਨਾ ਵੇਟ ਆ ਜੱਟੀਏ। ਜੱਟ ਨਾਲ ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਬਿਨਾਂ ਵਿੱਚ ਝਾਂਜਰਾ ਲਿਆ ਤੇਰੇ ਵਾਸਤੇ, ਤਾਂ ਵੀ ਤੇਰੇ ਪੂਰੀਆਂ ਨੀ ਵੇਚ ਆ ਜੱਟੀਏ। ਜੱਟ ਨਾਲ ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਨਾਲ ਲੈ ਕੇ ਜੰਮਿਆ ਕੁੜੇ, ਰੇਰ ਪਸੰਦ ਆਉਣ ਚੀਜ਼ਾਂ ਗੋਰੀਏ, ਕਿਵੇਂ ਤੇਰਾ ਸੌਫਟ ਜਾ ਦਿਲ ਤੋੜ ਦੂ, ਟੁੱਟਣ ਨੀ ਦਿੰਦਾ ਜੋ ਕਰੀਜ਼ਾਂ ਗੋਰੀਏ। ਮਿੱਤਰਾਂ ਦੀ ਚਮਕਦੀ ਚਾਂਦੀ ਦੇਖ ਪਤਲੋ, ਤੂੰ ਜ਼ਹਿਰ ਬਣੀ ਫਿਰਦੀ ਕੀ ਖਾਂਦੀ ਪਤਲੋ। ਗੱਭਰੂ ਦੀ ਮੁੱਛ ਤੇ ਬਿਲੋ ਤੇਰਾ ਨਖਰਾ, ਸੁੱਖ ਨਾਲ ਦੋਵੇਂ ਹਾਈ ਰੇਟ ਆ ਜੱਟੀਏ। ਜੱਟ ਨਾਲ ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਡੱਬਾ ਬੰਦ ਕਾਂਜਰਾਂ ਲਿਆ ਬਿਨਾਂ ਵੇਚ ਤੋਂ, ਤਾਂ ਵੀ ਤੇਰੇ ਪੂਰੀਆਂ ਨੀ ਵੇਚ ਆ ਜੱਟੀਏ। ਜੱਟ ਨਾਲ ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ ਸ਼ੇਪ ਆ ਜੱਟੀਏ। ਤੇਰਾ ਹਾਸਾ ਜਿਵੇਂ ਖੰਡ ਦੀ ਡਰੀ, ਜਾਣ ਜਾਣ ਹੱਸਦੀ ਏ ਜਾਨ ਲਵੇਗੀ। ਮੁੱਲ ਪੈ ਜੂਵਾਂ ਦੇ ਲਾਡਲੇ ਦਾ ਮਿੱਠੀਏ, ਜਦੋਂ ਕਪਤਾਨ ਕਪਤਾਨ ਕਹੇਗੀ। ਜੇ ਕਹਿਣੀ ਏ ਸਿਆਲਾਂ ਚ ਘੁਮਾ ਦਾਂਗੇ ਗੇਮ ਨੂੰ, ਤੇਰੇ ਨਾਮ ਪਿੱਛੇ ਲਾ ਦਾਂਗੇ ਸਰਨੇਮ ਨੂੰ। ਚੱਬੀਆਂ ਨੂੰ ਟੱਪ ਗਿਆ ਮੈਂ ਚੌਵੀਆਂ ਨੂੰ, ਤੂੰ ਨੀ ਹਾਂ ਕਰ ਪਹਿਲਾਂ ਹੀ ਬੜੇ ਲੇਟ ਆ ਜੱਟੀਏ। ਜੱਟ ਨਾਲ ਪੈਂਟ ਸੱਟ ਰੇਟ ਆ ਜੱਟੀਏ, ਅਸਲੇ ਜੀ ਅੱਖ ਦੀ ਨੀ